Back in our program, and Dr. Saab, ਅਸੀਂ ਗੱਲ ਕਰ ਰਹੇ ਸੀ ਸਰ ਹਰਕੇਵਲ ਸਿੰਘ ਜੀ ਦੀ ਈਮੇਲ ਦਾ ਹਾਂਜੀ ਸਰ ਹਰਕੇਵਲ ਸਿੰਘ ਜੀ ਵਰਜੀਨੀਆ ਚ ਰਹਿੰਦੇ ਨੇ ਸਾਡੇ ਬੜੇ ਪਿਆਰੇ ਮਿੱਤਰ ਵੀਰ ਨੇ ਜੀ ਉਹਨਾਂ ਦੀ ਅੱਜ ਕਾਲ ਸੀ ਸੋ ਉਹਨਾਂ ਨੇ ਜਿੱਥੇ ਸੱਚੋ ਸੱਚ ਦੀ ਗੱਲ ਕੀਤੀ ਜੀ ਕਿ ਅੱਗੇ ਤਾਂ ਅਸੀਂ ਇੱਕ ਦਿਨ ਜਦੋਂ ਤੁਸੀਂ ਕਦੇ ਵਾਸ਼ਿੰਗਟਨ ਹੁੰਦੇ ਸੀ ਉਦੋਂ ਹੀ ਸੁਣਦੇ ਸੀ ਹੁਣ ਤਾਂ ਅਸੀਂ ਰੋਜ਼ਾਨਾ ਜੀ ਤੁਹਾਨੂੰ ਮਿਲ ਲੈਂਦੇ ਜੀ ਜੀ ਤੇ ਉਹਨਾਂ ਨੇ ਹਾਲਾਂਕਿ ਖਬਰੇ ਮੈਂ ਪੰਜਾਬ ਸਪੈਕਟਰਮ ਤੇ ਦੇਖੀ ਸੀ ਇਹਨੂੰ ਮੈਂ ਜ਼ੀਰੋ ਡਾਊਨ ਵੀ ਕਰ ਰਿਹਾ ਸੀ ਪਰ ਉਹਨਾਂ ਦੇ ਕਹਿਣ ਤੋਂ ਬਾਅਦ ਮੈਂ ਇਹਨੂੰ ਸਗੋਂ ਖਬਰਾਂ ਦੇ ਸੈਕਸ਼ਨ ਤੋਂ ਵੀ ਕੱਢ ਕੇ ਜਿਹੜਾ ਇਸ ਸੈਕਸ਼ਨ 'ਚ ਲਿਆਂਦਾ ਕਿਉਂਕਿ ਉਹਨਾਂ ਨੇ ਨਿੱਜੀ ਤੌਰ 'ਤੇ ਮਹਿਸੂਸ ਕੀਤਾ ਵੀ ਇੱਕ ਪਾਸੇ ਅਸੀਂ ਜਿੱਥੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਮਨਾ ਰਹੇ ਹਾਂ ਜੀ ਭਾਈ ਬੇਅੰਤ ਸਿੰਘ ਭਾਈ ਸਤਵੰਤ ਸਿੰਘ ਨੂੰ ਅਸੀਂ ਯਾਦ ਕਰਦੇ ਹਾਂ ਕਿ ਉਹਨਾਂ ਨੇ ਇੰਦਰਾ ਗਾਂਧੀ ਨੂੰ ਸਜ਼ਾ ਯਾਫਤਾ ਕੀਤਾ ਜੀ ਅਤੇ ਭਾਈ ਕੇਅਰ ਸਿੰਘ ਸ਼ਹੀਦ ਭਾਈ ਕੇਅਰ ਸਿੰਘ ਜਿਹੜੇ ਕਿ ਬਲਵੰਤ ਭਾਈ ਬੇਅੰਤ ਸਿੰਘ ਹੋਰਾਂ ਦੇ ਬੜੇ ਨਜ਼ਦੀਕੀ ਰਿਸ਼ਤੇਦਾਰ ਸਨ ਚਾਚਾ ਜੀ ਸਨ ਸ਼ਾਇਦ ਜੀ ਔਰ ਜਿਹਨਾਂ ਦੇ ਉੱਤੇ ਇਲਜ਼ਾਮ ਅਦਾਲਤ ਦੇ ਵਿੱਚ ਲਾਇਆ ਸਰਕਾਰੀ ਸਾਈਡ ਨੇ ਕਿ ਜੀ ਉਹਨਾਂ ਨੇ ਬੇਅੰਤ ਸਿੰਘ ਨੂੰ ਅੰਮ੍ਰਿਤ ਛਕਣ ਦੇ ਲਈ ਪ੍ਰੇਰਿਆ ਜੀ ਜੀ ਅਤੇ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਜਿਹੜਾ ਇੰਦਰਾ ਗਾਂਧੀ ਨੂੰ ਜਿਹੜਾ ਉਹ ਪਨਿਸ਼ ਕੀਤਾ ਇਸ ਲਈ ਇਹ ਐਕਟ ਆਫ ਟੈਰਰ ਹੈ ਕਿ ਇਹ ਕੰਸਪੀਰੇਸੀ ਹੈ ਜੀ ਔਰ ਉਹਨਾਂ ਨੂੰ ਇੱਕ ਉਹਨਾਂ ਦਾ ਜੁਡੀਸ਼ੀਅਲ ਮਰਡਰ ਕੀਤਾ ਔਰ ਇਹ ਮੇਰੇ ਲਈ ਵੀ ਇੱਕ ਸ਼ੌਕਿੰਗ ਗੱਲ ਹੈ ਵੀ ਉਹਨਾਂ ਦੀ ਧਰਮ ਪਤਨੀ ਸਿੰਘਣੀ ਸਰਦਾਰਨੀ ਜਸਵੀਰ ਕੌਰ ਜੀ ਇਸ ਵੇਲੇ ਦਿੱਲੀ ਦੇ ਮਾਤਾ ਜੈ ਕੌਰ ਹਸਪਤਾਲ ਵਿੱਚ ਪਿਛਲੇ 4 ਮਹੀਨਿਆਂ ਤੋਂ ਬੜੀ ਮਾੜੀ ਸਥਿਤੀ ਦੇ ਵਿੱਚ ਨੇ ਵੈਂਟੀਲੇਟਰਸ ਦੇ ਉੱਤੇ ਉਹ ਪਏ ਨੇ ਜੀ ਔਰ ਉਹਨਾਂ ਦੇ ਬੇਟੇ ਚਰਨਜੀਤ ਸਿੰਘ ਜਿਹੜੇ ਕਿ ਇੱਕ ਸਕੂਲ ਟੀਚਰ ਨੇ ਉਹਨਾਂ ਨੇ ਕਿਹਾ ਵੀ 3-4 ਹਜ਼ਾਰ ਰੁਪਈਆ ਰੋਜ਼ ਦਾ ਉਹਨਾਂ ਦੇ ਇਲਾਜ 'ਤੇ ਖਰਚਾ ਆ ਰਿਹਾ ਜੀ ਉਹਨਾਂ ਨੇ ਕਿਹਾ ਵੀ ਨਾ ਸਾਨੂੰ ਕਦੇ ਸ਼੍ਰੋਮਣੀ ਕਮੇਟੀ ਨੇ ਨਾ ਦਿੱਲੀ ਕਮੇਟੀ ਨੇ ਜੀ ਨਾ ਕਦੇ ਉਹਨਾਂ ਦੇ ਪਰਿਵਾਰਾਂ ਨੂੰ ਸਤਿਕਾਰ ਦਿੱਤਾ ਉਹਨਾਂ ਦੇ ਪਰਿਵਾਰ ਨੂੰ ਨਾ ਕੋਈ ਮਦਦ ਦੇ ਉੱਤੇ ਬੋੜਿਆ ਜੀ ਸੋ ਹਾਲਾਂਕਿ ਇਹ ਸਾਡੇ ਪ੍ਰੋਗਰਾਮ ਦਾ ਫਾਰਮੈਟ ਦਾ ਹਿੱਸਾ ਤਾਂ ਨਹੀਂ ਹੈ ਕਿ ਅਸੀਂ ਫਾਈਨੈਂਸ਼ੀਅਲ ਜੀ ਜਾਂ ਪੈਸੇ ਵੱਲੋਂ ਮਦਦ ਕਰਨ ਲਈ ਕਹੀ ਹੈ ਕਿਸੇ ਨੂੰ ਪਰ ਮੈਂ ਸਮਝਦਾ ਹਾਂ ਵੀ ਜਦੋਂ ਅਸੀਂ ਗਿਆਂ ਨੂੰ ਯਾਦ ਕਰ ਰਹੇ ਹਾਂ ਘੱਲੂਘਾਰਾ ਹਫ਼ਤੇ 'ਚ ਅਤੇ ਜੇ ਸਾਡੇ ਇੰਨੇ ਵੱਡੇ ਯੋਧੇ ਦਾ ਜਿਸ ਦੀ ਪ੍ਰੇਰਨਾ ਜੇ ਚਲੋ ਸਰਕਾਰੀ ਸਾਈਡ ਵੀ ਮੰਨ ਲਓ ਅਤੇ ਔਰ ਉਹਨਾਂ ਦਾ ਜੁਡੀਸ਼ੀਅਲ ਮਰਡਰ ਕਿਵੇਂ ਉਹਨਾਂ ਦਾ ਪਰਿਵਾਰ ਜਿਹੜਾ ਉਹਨਾਂ ਨੇ ਜਫਰ ਜਾਲੇ ਹੋਣਗੇ ਇਹਨਾਂ 29 ਸਾਲਾਂ 'ਚ ਕਿਵੇਂ ਉਹਨਾਂ ਨੇ ਆਪਣਾ ਆਪ ਗੁਜ਼ਾਰਾ ਕੀਤਾ ਹੋਏਗਾ ਅਸੀਂ ਇਹ ਜ਼ਰੂਰ ਅਪੀਲ ਕਰਾਂਗੇ ਆਪਣੇ ਸੱਚੋ ਸੱਚ ਦੇ ਵਿਊਅਰਸ ਨੂੰ ਕਿਉਂਕਿ ਇਸ ਖਬਰ 'ਚ ਜਿਹੜੀ ਪੰਜਾਬ ਸਪੈਕਟਰਮ 'ਤੇ ਹੈ ਇਹਦੇ ਥੱਲੇ ਉਹਨਾਂ ਨੇ ਚਰਨਜੀਤ ਸਿੰਘ ਜਿਹੜਾ ਉਹਨਾਂ ਦਾ ਬੇਟਾ ਹੈ ਕੇਅਰ ਸਿੰਘ ਹੋਰਾਂ ਦਾ ਉਹਨਾਂ ਦਾ ਫੋਨ ਨੰਬਰ ਵੀ ਦਿੱਤਾ ਸੋ ਮੈਂ ਫੋਨ ਨੰਬਰ ਦੁਹਰਾਵਾਂਗਾ ਤਾਂ ਕਿ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰਕੇ ਜੋ ਵੀ ਉਹਨਾਂ ਦੀ ਮਦਦ ਜਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਕਰਨੀ ਚਾਹੀਦੀ ਹੈ ਉਹਨਾਂ ਦਾ ਨੰਬਰ ਹੈ 9717970696 ਜੀ ਇੱਕ ਵਾਰ ਫੇਰ ਜਿਹੜੇ ਦਰਸ਼ਕ ਜਿਹੜੇ ਨੇ ਉਹ ਪੈਨ ਪੇਪਰ ਲੈ ਸਕਦੇ ਨੇ ਜੀ ਔਰ ਉਹ ਲਿਖ ਲੈਣ 9717970696 97-179-70-696 ਜੀ ਸੋ ਇਹਨਾਂ ਦੀ ਮਦਦ ਕਰਨਾ ਸਾਡਾ ਇਖਲਾਕੀ ਫਰਜ਼ ਹੈ ਜੀ ਡਾਕਟਰ ਸਾਹਿਬ ਸਾਡਾ ਅਗਲਾ ਮੈਸੇਜ ਪੈਰਿਸ ਫਰਾਂਸ ਤੋਂ ਨਰਗਿੰਦਰਪਾਲ ਸਿੰਘ ਬਾਟਸੀ ਦਾ ਹੈ ਇਹ ਕਹਿੰਦੇ ਹਨ ਸੱਚੋ ਸੱਚ ਪ੍ਰੋਗਰਾਮ ਅੱਖਾਂ ਖੋਲ੍ਹਣ ਵਾਲਾ ਹੈ ਮੈਂ ਇੱਕ ਸਾਬਕਾ ਫੌਜੀ ਅਫਸਰ ਹਾਂ ਮੈਨੂੰ ਦੁੱਖ ਹੁੰਦਾ ਹੈ ਕਿ ਜਦੋਂ ਕਿ ਘੱਲੂਘਾਰਾ 84 ਵਿੱਚ ਜਨਰਲ ਸੁਬੇਗ ਸਿੰਘ ਜੀ ਦੇ ਰੋਲ ਨੂੰ ਬੜਾ ਘਟਾ ਕੇ ਦੱਸਿਆ ਜਾਂਦਾ ਹੈ ਕਿਰਪਾ ਕਰਕੇ ਇਸ ਬਾਰੇ ਆਪਣੀ ਕੋਈ ਟਿੱਪਣੀ ਕਰੋ ਹਾਂ ਡਾਕਟਰ ਸਾਹਿਬ ਸਰਦਾਰ ਨਰਗਿੰਦਰਪਾਲ ਸਿੰਘ ਜੀ ਬਾਟ ਜਿਨ੍ਹਾਂ ਨੇ ਸਾਨੂੰ ਲਿਖਿਆ ਪੈਰਿਸ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਦੀ ਗੱਲ ਵੀ ਠੀਕ ਹੈ ਇਹ ਮੈਂ ਵੀ ਮਹਿਸੂਸ ਕਰ ਰਿਹਾ ਸੀ ਕਿ ਇੱਥੋਂ ਤੱਕ ਵੀ ਅੱਜ ਦੇ ਮੀਡੀਆ ਰਿਪੋਰਟਿੰਗ ਹੈ ਜੀ ਹਾਲਾਂਕਿ ਬਹੁਤ ਚੰਗੇ ਅਰਦਾਸੀਏ ਨੇ ਭਾਈ ਕੁਲਵਿੰਦਰ ਸਿੰਘ ਚੰਗੇ ਅਰਦਾਸੀਏ ਇਸ ਲਈ ਨਹੀਂ ਕਿ ਆਵਾਜ਼ ਬੜੀ ਉਹਨਾਂ ਦੀ ਉੱਚੀ ਹੈ ਪਰ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਜੀ ਕਿ ਅਡਵਾਨੀ ਜਦੋਂ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਇਆ ਅਤੇ ਉਹਨਾਂ ਨੂੰ ਕਿਹਾ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿ ਸਿਰ ਪਾਓ ਦਿਓ ਇਹਨਾਂ ਨੂੰ ਉਹਨੇ ਨਾ ਕਰ ਦਿੱਤੀ ਦੋ ਤਿੰਨ ਵਾਰ ਉੱਤੇ ਪ੍ਰੈਸ਼ਰ ਰਿਹਾ ਤਾਂ ਉਹ ਅੜੇ ਰਹੇ ਕਿ ਨਹੀਂ ਇਹਨੂੰ ਸਿਰਪਾਓ ਨਹੀਂ ਦੇਣਾ ਸੋ ਇਹ ਘੱਲੂਘਾਰਾ ਦੇ ਦਿਵਸ ਦੇ ਉੱਤੇ ਉਹਨਾਂ ਨੇ ਹੀ ਅਰਦਾਸ ਕੀਤੀ ਅਕਾਲ ਤਖ਼ਤ ਸਾਹਿਬ 'ਤੇ
ਔਰ ਇਹ ਮੀਡੀਆ 'ਚ ਆਇਆ ਕਿ ਉਹਨਾਂ ਨੇ ਸੰਤ ਪਿੰਡਾਂ ਵਾਲਿਆਂ ਦਾ ਨਾਂ ਲਿਆ, ਭਾਈ ਅਮਰੀਕ ਸਿੰਘ ਹੋਰਾਂ ਦਾ ਲਿਆ, ਲੇਕਿਨ ਜਨਰਲ ਸੁਬੇਕ ਸਿੰਘ ਦਾ ਨਹੀਂ ਲਿਆ ਜੀ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਕੰਬਦੀ ਆਵਾਜ਼ ਦੇ ਵਿੱਚ ਜਿਹੜਾ ਉਹਨਾਂ ਦਾ ਜ਼ਿਕਰ ਕੀਤਾ ਜੀ। ਹੁਣ ਜਨਰਲ ਸੁਬੇਕ ਸਿੰਘ ਦੇ ਭਰਾਤਾ ਜਿਹੜੇ ਨੇ ਉਸ ਸਮਾਗਮ ਦੇ ਵਿੱਚ ਮੌਜੂਦ ਸੀ, ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਜੀ ਕਿ ਇਹ ਕਿਉਂ ਜਿਹੜਾ ਇਸ ਕਿਸਮ ਦਾ ਵਿਤਕਰਾ ਕੀਤਾ ਜਾ ਰਿਹਾ ਜੀ। ਔਰ ਫਿਰ ਉਹਨਾਂ ਨੇ ਕਿਹਾ ਵੀ ਕੁਲਵਿੰਦਰ ਸਿੰਘ ਹੋਰਾਂ ਨੇ ਕਿਹਾ ਵੀ ਮੇਰੇ 'ਤੇ ਬਹੁਤ ਪ੍ਰੈਸ਼ਰ ਸੀ ਕਿ ਮੈਂ ਸੰਤ ਜਰਨੈਲ ਸਿੰਘ ਹੋਰਾਂ ਤੋਂ ਬਿਨਾਂ ਕਿਸੇ ਦਾ ਨਾਂ ਨਹੀਂ ਲੈਣਾ। ਸੋ ਹੁਣ ਜ਼ਾਹਰ ਹੈ ਵੀ ਇਹ ਇਸ ਕਿਸਮ ਦੇ ਲੋਕ ਨੇ ਜਿਹਨਾਂ ਦੇ ਹੱਥ 'ਚ ਅੱਜ ਇਹ ਪਾਵਰ ਸਟਰਕਚਰ ਹੈ ਜੀ, ਸ਼੍ਰੋਮਣੀ ਕਮੇਟੀ ਦਾ, ਅਕਾਲ ਤਖ਼ਤ ਅਤੇ ਔਰ ਦੂਸਰੇ। ਜਨਰਲ ਸੁਬੇਕ ਸਿੰਘ ਦਾ ਕੰਮ ਕੋਈ ਛੋਟਾ ਕੰਮ ਨਹੀਂ, ਬੇਸ਼ੱਕ ਮੋਟੀਵੇਸ਼ਨ, ਇੰਸਪੀਰੇਸ਼ਨ, ਔਰ ਉਹਨਾਂ ਨੇ ਆਪਣਾ ਆਪਾ ਸੰਤ ਪਿੰਡਾਂ ਵਾਲਿਆਂ ਦੇ ਹਵਾਲੇ ਕੀਤਾ, ਔਰ ਜਿਵੇਂ ਕੱਲ੍ਹ ਦੇ ਆਈ ਵਿਟਨੈਸ ਅਕਾਊਂਟ ਤੋਂ ਵੀ ਜ਼ਾਹਰ ਸੀ ਕਿ ਉਹਨਾਂ ਨੇ ਜਦੋਂ ਆਪਣਾ ਉਹਨਾਂ ਨੂੰ ਗੋਲੀ ਲੱਗੀ ਅਕਾਲ ਤਖ਼ਤ ਦੇ ਉੱਤੇ ਆਏ, ਆਪਣੀ ਸਟੇਨ ਉਹਨਾਂ ਨੇ ਸੰਤਾਂ ਨੂੰ ਦੇ ਕੇ ਕਿਹਾ ਕਿ ਜੀ ਦੇਖੋ ਮੇਰੀ ਪਿੱਠ 'ਤੇ ਕੋਈ ਗੋਲੀ ਨਹੀਂ ਲੱਗੀ ਹੈ ਜੀ, ਔਰ ਮੈਂ ਇਹ ਜਿਹੜਾ ਹੈ ਛਾਤੀ 'ਤੇ ਗੋਲੀ ਖਾਧੀ ਜੀ। ਸੋ ਜਨਰਲ ਸੁਬੇਕ ਸਿੰਘ ਉਹ ਜਰਨੈਲ ਸੀ, ਮੇਜਰ ਜਨਰਲ, ਬ੍ਰਿਗੇਡੀਅਰ, ਮੇਜਰ ਜਨਰਲ, ਜਿਨ੍ਹਾਂ ਨੇ ਬੰਗਲਾਦੇਸ਼ ਦੀ ਲੜਾਈ ਜਿਹੜੀ ਆ ਉਹ ਜਿੱਤ ਕੇ ਦਿੱਤੀ ਸੀ ਇਹਨਾਂ ਨੂੰ ਜੀ। ਬੇਸ਼ੱਕ ਬਾਅਦ 'ਚ ਉਹਨਾਂ ਨੇ ਰਿਗਰੈਟ ਕੀਤਾ ਹੋਇਆਗਾ ਜਾਂ ਕੀਤਾ, ਤਾਂ ਹੀ ਉਹਨਾਂ ਨੇ ਆ ਕੇ ਖਾਲਸਾ ਫੌਜ ਦਾ ਹਿੱਸਾ ਬਣ ਕੇ ਸੰਤ ਪਿੰਡਾਂ ਵਾਲਿਆਂ ਦੀ ਕਮਾਨ ਹੇਠ ਖਾਲਿਸਤਾਨ ਦੀ ਆਜ਼ਾਦੀ ਦੀ ਲੜਾਈ ਲੜੀ ਹੈ, ਸਿੱਖਾਂ ਦੀ ਆਜ਼ਾਦੀ ਦੀ ਲੜਾਈ ਲੜੀ ਹੈ ਜੀ। ਔਰ ਜਿੰਨੀ ਅਸੀਂ ਅੱਜ ਜਦੋਂ ਹਿੰਦੁਸਤਾਨ ਦੀ ਫੌਜ ਦੀ ਤਬਾਹੀ ਦੀ ਗੱਲ ਹੁੰਦੀ ਹੈ, ਤਾਂ ਇਹ ਉਹਨਾਂ ਦੀ ਜਨਰਲਸ਼ਿਪ ਸੀ, ਉਹਨਾਂ ਦੀ ਐਕਸਪਰਟੀਜ਼ ਸੀ ਗੁਰੇਲਾ ਵਾਰਫੇਅਰ ਦੀ, ਕਿਉਂਕਿ ਉਹਨਾਂ ਦੀ ਬੰਗਲਾਦੇਸ਼ ਵੀ ਮੁਕਤੀ ਵਾਹਿਨੀ ਵਗੈਰਾ ਕੀ ਸੀ, ਇਹ ਕੋਈ ਬੰਗਾਲੀਆਂ ਦੀ ਥੋੜ੍ਹੀ ਬਣਾਈ ਹੋਈ ਸੀ, ਇਹਨਾਂ ਦੇ ਫੌਜੀ ਸੀ ਔਰ ਸੁਬੇਕ ਸਿੰਘ ਦੇ ਥੱਲੇ ਸੀ ਜੀ। ਸੋ ਇੱਥੇ ਜਿਸ ਤਰੀਕੇ ਨਾਲ ਸੁਬੇਕ ਸਿੰਘ ਹੋਰਾਂ ਨੇ ਥੋੜ੍ਹੀ ਜਿਹੀ ਥਾਂ 'ਚ ਥੋੜ੍ਹੇ ਜਿਹੇ ਬੰਦਿਆਂ ਦੇ ਨਾਲ ਜਿਵੇਂ ਉਸ ਸਾਰੇ ਦੀ ਮੋਰਚਾਬੰਦੀ ਕੀਤੀ, ਜਿਹਦੇ 'ਚ 3 ਟਾਇਰ ਫਾਇਰ ਦੀ ਗੱਲ ਹੁੰਦੀ ਹੈ, ਗਰਾਊਂਡ ਤੋਂ ਫਾਇਰ ਹੈ, ਮਿਡਲ 'ਚੋਂ ਹੈ, ਉੱਪਰੋਂ ਹੈ, ਪੌੜੀਆਂ ਤੋਂ ਉਤਰਦੇ ਨੇ, ਥੱਲੋਂ ਉਤਰਦੇ, ਹੁਣ ਇਹ ਕਿਸੇ ਹੋਰ ਦੇ ਵੱਸ ਦਾ ਰੋਗ ਤਾਂ ਹੈ ਨਹੀਂ ਸੀ ਜੀ। ਸੋ ਔਰ ਉਹਨਾਂ ਨੇ ਇੰਸਪਾਇਰ ਕੀਤਾ, ਉਸ ਦੇ ਵਿੱਚ ਜੂਝਣ ਵਾਲਿਆਂ 'ਚ ਵੀ ਜਿਹੜੇ ਨੇ ਚੰਗੀ ਗਿਣਤੀ ਸਾਬਕਾ ਫੌਜੀਆਂ ਦੀ ਸੀ, ਉਹਨਾਂ 'ਚੋਂ ਬਹੁਤ ਸਾਰੇ ਜਿਹੜੇ ਨੇ ਉਹ ਸੁਬੇਕ ਸਿੰਘ ਹੋਰਾਂ ਦੇ ਪਰਸਨਲ ਜਾਣੂ ਵੀ ਸਨ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਨਰਲ ਸੁਬੇਕ ਸਿੰਘ ਹੋਰਾਂ ਨੂੰ ਉਹ ਸੱਚਮੁੱਚ ਖਾਲਸਾ ਫੌਜਾਂ ਦੇ ਜਰਨੈਲ ਦੇ ਤੌਰ 'ਤੇ ਉੱਭਰੇ ਨੇ। ਮੈਨੂੰ ਯਾਦ ਹੈ ਕਿ ਇੱਕ ਮੇਜਰ ਜਨਰਲ ਚੰਡੀਗੜ੍ਹ ਦਾ ਬੇਸ ਸਨ, ਉਹਨਾਂ ਦਾ ਮੈਂ ਨਾਂ ਨਹੀਂ ਲਵਾਂਗਾ, ਉਹ ਵੀ ਹੁਣ ਚੜ੍ਹਾਈ ਕਰ ਚੁੱਕੇ ਨੇ, ਇੱਕ ਵਾਰ ਗੁਰੂ ਨਾਨਕ ਨਿਵਾਸ ਦੇ ਵਿੱਚ ਗੱਲ ਕਰਦੇ ਹਾਂ, ਉਹਨਾਂ ਨੇ ਕੋਈ ਜਦੋਂ ਅਜੇ ਤੱਕ ਜਨਰਲ ਸੁਬੇਕ ਸਿੰਘ ਪੂਰੇ ਸਿੱਖੀ ਫੋਰਮ 'ਚ ਜਾਂ ਉਸ ਲਾਈਫ ਸਟਾਈਲ 'ਚ ਨਹੀਂ ਸੀ ਆਏ, ਉਹਨਾਂ ਦੀ ਕਿਸੇ ਕਮਜ਼ੋਰੀ ਦਾ ਵੱਲ ਇਸ਼ਾਰਾ ਕਰਨਾ ਚਾਹਿਆ, ਅਤੇ ਮੈਂ ਉਹਨੂੰ ਉੱਥੇ ਹੀ ਉਹਨਾਂ ਨੂੰ ਜਨਰਲ ਸਾਹਿਬ ਨੂੰ ਰੋਕ ਦਿੱਤਾ। ਮੈਂ ਕਿਹਾ ਜੀ ਅਸੀਂ ਉਸ ਜਨਰਲ ਸੁਬੇਕ ਸਿੰਘ ਨੂੰ ਜਾਣਦੇ ਜੀ ਜਿਸ ਨੇ ਅਕਾਲ ਤਖ਼ਤ ਸਾਹਿਬ ਦੀ ਰੱਖਿਆ ਦੇ ਲਈ ਜੂਝ ਕੇ ਸ਼ਹੀਦੀ ਪਾਈ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਤੁਸੀਂ ਵੀ ਜਰਨਲ ਹੋ, ਹੋਰ ਵੀ ਕਈ ਜਰਨਲ ਆਏ ਨੇ ਗਏ, ਤੁਸੀਂ ਵੀ ਸੇਵਾ ਕਰ ਰਹੇ ਹੋ, ਹਿਊਮਨ ਰਾਈਟਸ ਕਰ ਰਹੇ ਹੋ ਜੀ, ਪਰ ਜਨਰਲ ਸੁਬੇਕ ਸਿੰਘ ਦੀ ਥਾਂ ਕੋਈ ਨਹੀਂ ਲੈ ਸਕਦਾ। ਸੋ ਅਸੀਂ ਸਮਝਦੇ ਹਾਂ ਵੀ ਉਹਨਾਂ ਦੇ ਨਾਂ ਦੇ ਨਾਲ ਜਨਰਲ ਜਿਹੜਾ ਉਹ ਖਾਲਸਾਈ ਫੌਜਾਂ ਦੇ ਜਰਨਲ ਨੇ, ਦੂਜੇ ਤਾਂ ਕਈ ਜਰਨਲ ਆਏ ਅਤੇ ਕਈ ਗਏ ਜੀ, ਬਿਲਕੁਲ। ਲੇਕਿਨ ਇਹ ਇੱਕ ਦੁੱਖ ਦੀ ਗੱਲ ਹੈ ਕਿ ਉਹਨਾਂ ਦੇ ਨਾਂ ਨੂੰ ਜਾਂ ਉਹਨਾਂ ਦੀ ਰੈਕਗਨੀਸ਼ਨ ਨੂੰ ਜੀ, ਔਰ ਉਹਨਾਂ ਦੇ ਪਰਿਵਾਰ ਨੇ ਕਿਵੇਂ ਸਫ਼ਰ ਕੀਤਾ, ਉਹ ਇੱਕ ਬਿਰਧ ਅਵਸਥਾ ਦੇ ਵਿੱਚ ਸਨ ਜੀ, ਔਰ ਉਹਨਾਂ ਦੇ ਘਰ ਦੇਹਰਾਦੂਨ ਔਰ ਜਿੱਥੇ ਵੀ ਉਹਨਾਂ ਦਾ ਬਾਕੀ ਸੀ ਪਰਿਵਾਰ ਨੇ ਬਹੁਤ ਸਫ਼ਰ ਕੀਤਾ। ਉਹਨਾਂ ਦਾ ਇੱਕ ਬੇਟਾ ਉਹਨਾਂ ਦਿਨਾਂ 'ਚ 1990 'ਚ ਇੱਥੇ ਆਇਆ ਸੀ, ਸ਼ਾਇਦ ਉਹਨਾਂ ਨੇ ਅਸਾਈਲਮ ਲਈ ਸੀ ਜਾਂ ਵਰਲਡ ਸਿੱਖ ਨਿਊਜ਼ ਦੇ ਰਾਹੀਂ ਉਹਨਾਂ ਦੀ ਇਮੀਗ੍ਰੇਸ਼ਨ ਹੋਈ ਸੀ, ਪਰ ਮੇਰਾ ਕਿਸੇ ਨਾਲ ਸੰਪਰਕ ਨਹੀਂ ਰਿਹਾ। ਪਰ ਮੈਨੂੰ ਇਹ ਪਤਾ ਵੀ ਉਹਨਾਂ ਦਾ ਬੇਟਾ ਜਿਹੜਾ ਕਿ ਫੌਜ 'ਚ ਸੀ ਲੈਫਟੀਨੈਂਟ ਕਰਨਲ ਜਾਂ ਕਿਸੇ ਰੈਂਕ 'ਤੇ, ਉਹ ਸਾਰਿਆਂ ਨੂੰ ਜਿਹੜਾ ਅਲਟੀਮੇਟਲੀ ਉਹਨਾਂ ਦੀ ਛੁੱਟੀ ਹੋਣ ਵਾਲਾ ਕੰਮ ਹੋਇਆ ਸੀ। ਸੋ ਬਿਲਕੁਲ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਸਾਡਾ ਧਿਆਨ ਦਵਾਇਆ, ਔਰ ਜਨਰਲ ਸਾਹਿਬ ਨੂੰ ਸਾਡਾ ਖਾਲਸਾਈ ਸਲਿਊਟ ਹੈ, ਖਾਲਸਾਈ ਫਤਿਹ ਹੈ ਜੀ। ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਅਤੇ ਹੁਣ ਅਸੀਂ ਸਵਾਲ ਜਵਾਬ ਵੱਲ ਵਧਦੇ ਹਾਂ। ਅੱਜ 6 ਜੂਨ 2013 25 ਜੇਠ ਨਾਨੂਸ਼ਾਹੀ ਸੰਮਤ 545 ਦਾ ਦਿਨ ਹੈ, ਅਤੇ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦੇ ਦਿਨ ਦੀ ਇਤਿਹਾਸਿਕ ਅਹਿਮੀਅਤ ਕੀ ਹੈ। 1600 ਦੇ ਵਿੱਚ ਭਾਈ ਮੋਹਕਮ ਸਿੰਘ ਜੀ, ਜਿਹੜੇ ਪਹਿਲੇ ਸਾਡੇ ਪੰਜ ਪਿਆਰਿਆਂ 'ਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ, ਇਹਨਾਂ ਦਾ ਜਨਮ ਹੋਇਆ ਦਵਾਰਕਾ ਦੇ ਵਿੱਚ, ਜਿਹੜਾ ਅੱਜ ਗੁਜਰਾਤ ਦੇ ਵਿੱਚ ਹੈ ਜੀ। ਔਰ ਭਾਈ ਮੋਹਕਮ ਸਿੰਘ ਦੀ ਸ਼ਹਾਦਤ ਜਿਹੜੀ ਹੈ ਉਹ ਚਮਕੌਰ ਦੀ ਗੜੀ ਦੇ ਵਿੱਚ ਹੋਈ ਜੀ। 1984 ਅੱਜ ਦਾ ਦਿਨ ਹੈ, ਸ਼ਹਾਦਤ ਸੰਤ ਪਿੰਡਾਂ ਵਾਲੇ ਜਨਰਲ ਸੁਬੇਕ ਸਿੰਘ, ਭਾਈ ਅਮਰੀਕ ਸਿੰਘ, ਦਰਜਨਾ ਹੋਰ ਸਾਥੀ ਸਿੰਘ ਸਿੰਘਣੀ, ਉਹਨਾਂ ਨੂੰ ਸਾਡਾ
ਪ੍ਰਣਾਮ ਹੈ ਜੀ 1987 ਚ 1990 ਚ ਜਦੋਂ ਜਦੋਂ ਘੱਲੂਕਾਰਾ ਦਿਵਸ ਬਣਾਉਣ ਦਾ ਸਿੱਖਾਂ ਨੇ ਯਤਨ ਕਰਨਾ ਜੀ ਜਿਹੜੀ ਹਿੰਦੁਸਤਾਨ ਦੀ ਹਕੂਮਤ ਹੈ ਉਹ ਦਰਬਾਰ ਸਾਹਿਬ ਨੂੰ ਸੀਲ ਕਰ ਦਿੰਦੀ ਸੀ ਉਦੋਂ ਵੀਪੀ ਸਿੰਘ ਵੀ ਪ੍ਰਾਈਮ ਮਿਨਿਸਟਰ ਰਿਹਾ ਜਿਹਨੂੰ ਅੱਜ ਵੀ ਕੀ ਕਹਿੰਦੇ ਜੀ ਸਿੱਖਾਂ ਦਾ ਬੜਾ ਹਮਦਰਦ ਸੀ ਸੋ ਦਰਬਾਰ ਸਾਹਿਬ ਸੀਲ ਕਰ ਦਿੰਦਾ ਸੀ ਕਿ ਕੋਈ ਇੱਥੇ ਆ ਨਹੀਂ ਸਕਦਾ ਇਸ ਦਿਨ ਨੂੰ ਮਨਾਇਆ ਨਹੀਂ ਜਾ ਸਕਦਾ ਜੀ ਜੀ ਵਰਲਡ ਹਿਸਟਰੀ ਦੇ ਹਵਾਲੇ ਨਾਲ 1674 ਦੇ ਵਿੱਚ ਸ਼ਿਵਾਜੀ ਮਰਾਠਾ ਜਿਹੜਾ ਉਹ ਉਹਨੇ ਰਾਜ ਤਿਲਕ ਲਵਾਇਆ ਰਾਜਾ ਬਣਿਆ ਹੁਣ ਅਸੀਂ ਇਹਨੂੰ ਇਸ ਲਈ ਚੁਣਿਆ 1674 ਇੱਕ ਸਾਲ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਜੀ ਔਰ ਇਹ ਜਿਹੜਾ ਮਰਾਠਾ ਰੈਵੋਲੂਸ਼ਨ ਹੈ ਇਸ ਦੀ ਬਿਗਨਿੰਗ ਜਾਂ ਇਸ ਦੀ ਇੰਸਪੀਰੇਸ਼ਨ ਵੀ ਸਿੱਖੀ 'ਚੋਂ ਆਈ ਸ਼ਿਵਾਜੀ ਮਰਾਠਾ ਦੀ ਮਾਂ ਦਾ ਨਾਂ ਜੀਜਾਬਾਈ ਸੀ ਅਤੇ ਉਹ ਇੱਕ ਸੰਤ ਮਹਾਰਾਸ਼ਟਰ ਦੇ ਹੋਏ ਨੇ ਸਮਰੱਥ ਰਾਮਦਾਸ ਉਹਨਾਂ ਦੀ ਚੇਲੀ ਸੀ ਉਹਨਾਂ ਦੀ ਫੋਲੋਅਰ ਸੀ ਔਰ ਸਮਰੱਥ ਰਾਮਦਾਸ ਦੀ ਇੰਸਪੀਰੇਸ਼ਨ ਜਿਹੜੀ ਹੈ ਉਹ 6ਵੇਂ ਪਾਤਸ਼ਾਹ ਨੂੰ ਮਿਲੇ ਸ਼੍ਰੀਨਗਰ ਜਿਹੜਾ ਕਿ ਗੜਵਾਲ ਦੇ ਵਿੱਚ ਹੈ ਔਰ ਉਹਦੇ 'ਚ ਉਹਨਾਂ ਨੇ ਦੇਖ ਕੇ ਸਾਰਾ ਜਾਹੋ ਜਲਾਲ ਇਹ ਕਿਹਾ ਕਿ ਜੀ ਤੁਸੀਂ ਤਾਂ ਬਾਬਾ ਨਾਨਕ ਦੀ ਗੱਦੀ 'ਤੇ ਸੀ ਔਰ ਤੁਸੀਂ ਇਹ ਸ਼ਸਤਰ ਸਿੱਖ ਸਾਰੇ ਹਥਿਆਰਬੰਦ ਔਰ ਸ਼ਾਹੀ ਠਾਠ ਅਤੇ 6ਵੇਂ ਪਾਤਸ਼ਾਹ ਨੇ ਸਮਰੱਥ ਰਾਮਦਾਸ ਨੂੰ ਇਹ ਕਿਹਾ ਕਿ ਸ਼ਸਤਰ ਗਰੀਬ ਕੀ ਰੱਖਿਆ ਜਰਵਾਣੇ ਕੀ ਪੱਖਿਆ ਕਿ ਅਸੀਂ ਗਰੀਬ ਦੀ ਰੱਖਿਆ ਦੇ ਲਈ ਚੁੱਕੇ ਨੇ ਸ਼ਸਤਰ ਔਰ ਦੁਸ਼ਟ ਨੂੰ ਸਜ਼ਾ ਦੇਣ ਦੇ ਲਈ ਚੁੱਕੇ ਨੇ ਔਰ ਉਹਨੇ ਰਾਮਦਾਸ ਨੇ ਕਿਹਾ ਸਮਰੱਥ ਰਾਮਦਾਸ ਕਿ ਇਹ ਬਾਤ ਮੇਰੇ ਮਨ ਕੋ ਭਾਵਤੀ ਹੈ ਇਹ ਗੱਲ ਮੈਨੂੰ ਚੰਗੀ ਲੱਗਦੀ ਔਰ ਉਸ ਰਾਮ ਸਮਰੱਥ ਰਾਮਦਾਸ ਦੀ ਪ੍ਰੇਰਨਾ ਦੇ ਨਾਲ ਹੀ ਸ਼ਿਵਾਜੀ ਜਿਹੜਾ ਉਸਨੇ ਮਰਾਠਿਆਂ ਨੂੰ ਔਰਗਨਾਈਜ਼ ਕੀਤਾ ਮੁਗਲੀਆ ਰਾਜ ਦੇ ਖਿਲਾਫ ਝੰਡਾ ਚੁੱਕਿਆ ਔਰ ਉਹਦਾ ਜਿਹੜਾ ਰਾਜ ਤਿਲਕ ਹੈ ਉਹ 1674 ਦੇ ਵਿੱਚ ਹੋਇਆ 1944 ਦੇ ਵਿੱਚ ਅਮਰੀਕਾ ਕੈਨੇਡਾ ਅਤੇ ਇੰਗਲੈਂਡ ਦੀਆਂ ਕੰਬਾਈਨਡ ਫੋਰਸਿਸ ਨੇ 400,000 ਫੌਜਾਂ ਨੇ ਫੁੱਲ ਸਕੇਲ ਜਰਮਨੀ ਦੇ ਉੱਤੇ ਅਟੈਕ ਬੋਲਿਆ ਔਰ ਕਿਉਂਕਿ ਜਰਮਨ ਫੌਜਾਂ ਨੇ ਫਰਾਂਸ ਨੂੰ ਓਕੂਪਾਈ ਕੀਤਾ ਹੋਇਆ ਸੀ ਸੋ ਇਹ ਜਿਹੜੀ ਨਾਰਮੈਂਡੀ ਦੀ ਜੰਗ ਉਹਨੂੰ ਕਹਿੰਦੇ ਨੇ ਇਸ ਦਿਨ ਜਿਹੜੀ ਹੈ ਇਹਦੀ ਸ਼ੁਰੂਆਤ ਹੋਈ ਜਿਹਦੇ 'ਚ ਕਿ ਫਿਰ ਇਹਨਾਂ ਫੋਰਸਿਸ ਨੇ ਕੰਪਲੀਟਲੀ ਉਹਨੂੰ ਡਿਫੀਟ ਕੀਤਾ ਹੈ ਔਰ 1985 ਦੇ ਵਿੱਚ ਇੱਕ ਨਾਜ਼ੀ ਕ੍ਰਿਮੀਨਲ ਡਾਕਟਰ ਜੋਸੈਫ ਮੈਂਗਲ ਉਹਨੂੰ ਦਫਨਾ ਦਿੱਤਾ ਹੋਇਆ ਸੀ ਮਰ ਗਿਆ ਹੋਇਆ ਸੀ ਪਰ ਯਹੂਦੀਆਂ ਨੇ ਲੱਭ ਲਿਆ ਵੀ ਇਹ ਉਹੀ ਹੈ ਜਿਹਨੇ ਉੱਥੇ ਯਹੂਦੀਆਂ ਦੇ ਨਸਲੀ ਟੈਸਟ ਕੀਤੇ ਸੀ ਔਰ ਹਿਟਲਰ ਦਾ ਖਾਸ ਐਡਵਾਈਜ਼ਰ ਸੀ ਉਹਦੀ ਕਬਰ 'ਚੋਂ ਉਹਦੀ ਬਾਡੀ ਕੱਢ ਕੇ ਉਹਦਾ ਵੀ ਟਰਾਇਲ ਕੀਤਾ ਗਿਆ ਸੋ ਇਹ ਮੈਸੇਜ ਅਸੀਂ ਘੱਲੂਕਾਰਾ ਹਫ਼ਤਾ ਮਨਾ ਰਹੇ ਹਾਂ ਨਾ ਸਾਰੇ ਕਾਤਲਾਂ ਨੂੰ ਅਸੀਂ ਦੇ ਰਹੇ ਭਾਵੇਂ ਇਹਨਾਂ ਨੇ ਕ੍ਰੀਮੇਟ ਕਰਨਗੇ ਮਰਿਆਂ ਨੂੰ ਵੀ ਲੇਕਿਨ ਅਸੀਂ ਇਹਨਾਂ ਦਾ ਜੋ ਕੁਛ ਵੀ ਲੈਫਟ ਓਵਰ ਹੋਏਗਾ ਅਜੇ ਤਾਂ ਕਈ ਜਿਉਣਗੇ ਕਈ ਇਹਨਾਂ ਦੀਆਂ ਇਹਨਾਂ ਦੇ ਅਸੀਂ ਜਿਹੜਾ ਉਹ ਹਿਸਾਬ ਲਵਾਂਗਾ ਇਹਨਾਂ ਤੋਂ ਬਰਾਬਰ ਉਹਨਾਂ ਨੇ ਜਿਹੜਾ 1985 'ਚ ਨਾਜ਼ੀ ਕ੍ਰਿਮੀਨਲ ਦੀ ਬਾਡੀ ਨੂੰ ਲੋਕੇਟ ਕੀਤਾ ਅਤੇ ਐਕਸਿਊਮ ਕੀਤਾ ਸੋ ਇਹ ਵਰਲਡ ਹਿਸਟਰੀ ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਦਰਸ਼ਕਾਂ ਨੂੰ ਸਿੱਖ ਹਿਸਟਰੀ ਅਤੇ ਵਰਲਡ ਹਿਸਟਰੀ ਬਾਰੇ ਦੱਸਿਆ ਅਤੇ ਹੁਣ ਇੱਥੇ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ ਵੀਰ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ ਮਿਲਦੇ ਹਾਂ ਆਫਟਰ ਦਿਸ ਸ਼ੋਰਟ ਬ੍ਰੇਕ